नमस्ते सत श्री अकाल आदाब ते अज ब्लॉक 2 च असी आए हैं दारा काइट स्टोर दे विच। ते चलो असी जिहड़े काइट्स आ ओह वी देखांगे नाल जिहड़ा मांजा है मांजा भी वेखांगे। हर साल तक जो कहने दें ठीक है जी उस तो बाद साड़ी को आती है जी वीडियो जो बने रहे हो लास्ट एक कोई स्पेशल ऑफर भी दवांगे मतलब स्पेशल गुड्डी है जी बच्चे मतलब ही कार्टून कोई भी आ जाएगा डोर डोर सारी बड़ी गुड्डी सब कुछ आ जाएगा रेट आता चार पे ठीक है जी इधर बच्चे काफी डिजाइन जा गए थे उस तो बाद साड़ी को आता है साइज मैंने प्रिंट गुड्डी तीन दस ली कहानी वो भी कराओ जो कराओ उस तो बाद आगे सर अपनी येलो ब्लू रेड बड़े कलर आए और रेट लगेगा 100 रुपए दर्जन 100 रुपए दर्जन पौनी का बिकदी है पहला बिकदी हूँ घट गई पर फिर भी बड़ी सेल है जी सेल है पर अजे रेट मिलेगा 50 रुपए दर्जन 50 रुपए दर्जन 48 रुपए दर्जन दसो 50 में छड़ के 48 स्पेशल डिस्काउंट लोड़ी दे 48 रुपए दर्जन है जी कितने मिलेगा तो अभी अंदर दे ठीक है जी उस तो बाद हम यार गुड्डी पेगी ढाई वाली आ तो मिलेगा होना बेसिकली फटीमा पेपर फटीमा पेपर ठीक है जी
9 ਵਾਲੀ ਗੁੱਡੀ ਆ ਤੁਹਾਨੂੰ ਪੈਗੀ 108 ਰੁਪਏ ਦਰਜਨ 108 ਰੁਪਏ ਦਰਜਨ ਜੀ ਜੀ ਤੋਂ ਸਰ ਵਾਲੀ ਚੈਸ ਕੈਸ ਆ ਗਈ ਜੀ ਚੈਸ ਦੇ ਵਿੱਚ ਕਾਫੀ ਡਿਜ਼ਾਈਨ ਦੇ ਗਏ ਨੇ ਚੈਸ ਦੇ ਵਿੱਚ ਤੇ ਇਹਦਾ ਕੀ ਰੇਟ ਆ ਉਹ ਵੀ ਰੇਟ ਆ ਜੀ 108 ਰੁਪਏ ਦਰਜਨ ਨਹੀਂ ਜੀ ਨਹੀਂ ਇਹ ਸਸਤੀ ਹੈ ਇਹ ਉਸ ਤੋਂ ਵੀ ਸਸਤੀ ਹੈ ਪੇਪਰ ਕਿਹੜਾ 90 ਰੁਪਏ ਦਰਜਨ ਇਹ ਪੇਪਰ ਕਿਹੜਾ ਆ ਜਾਂਦਾ ਖਟੀਮਾ ਪੇਪਰ ਖਟੀਮਾ ਪੇਪਰ ਠੀਕ ਹੈ ਜੀ लो रेट वाली गुड्डी देख ली हूं अभी डिजाइन से जरा महंगा रेट है थोड़ा उसके चलते जाने हो देख रहे हो सारे पास इतने माल भरिया पे इतने पंडा दियां पंडा पईयां ते कोशिश करांगे भाजी जिहड़े यूनिक डिजाइन है इसको कट के असीं दिखाईए क्योंकि लोहड़ी नूं रह गया थोड़ा टाइम देखो जी बहुत सारे डिजाइन काफी सारे डिजाइन खरबूजा वाली डिजाइन स्पेशल कस्टमर की डिमांड अमृतसर कुछ माल ਬਰੇਲੀ ਸ਼ਰੇਲੀ ਤੇ ਵੀ ਆਉਂਦਾ ਹੈ ਪਰ ਇਹ ਜਿਹੜੀ ਹੈ ਗਾਈਡ ਹੈਗੀ ਹੈ ਅੰਬਰਸਰ ਦੀ ਬੰਦੀ ਕਿਉਂਕਿ ਆਪਣਾ ਬਰੇਲੀ ਵਗੈਰਾ ਤੋਂ ਤਾਂ ਲਖਨਵੀ ਕਾਰਡ ਵਗੈਰਾ ਹੀ ਚੱਲਦਾ ਹੈ ਲਖਨਵੀ ਕਾਰਡ ਬਿਲਕੁਲ ਠੀਕ ਹੈ ਜੀ ਇਹ ਸਰ ਅੰਬੜਾ ਹੁਣ ਸਾਡਾ ਮੇਨ ਇੱਕ ਗੁੱਡੀ ਆਂਦੀ ਲਖਨਊ ਤੋਂ ਲਖਨਊ ਇਹ ਲਖਨਵੀ ਕਾਰਡ ਪਿਓਰ ਓਰੀਜਨਲ ਗੁੱਡੀ ਜਿਹੜੀ ਆ ਦੇਖੋ ਇਹਦੇ ਚ ਡਿਜ਼ਾਈਨ ਤਾਂ ਤੁਹਾਨੂੰ ਸਰ ਬੜੇ ਮਿਲਨੇ ਇਹ ਮਹਿੰਗੀ ਗੁੱਡੀ ਹੁੰਦੀ ਥੋੜੀ ਇਹ ਕਿਸ ਕੀ ਬਟ ਫਿਰ ਵੀ ਤੁਹਾਨੂੰ ਇਹਦਾ ਰੇਟ ਅਸੀਂ ਲਾਵਾਂਗੇ 35 ਰੁਪਏ 35 ਰੁਪਏ ਬਿਲਕੁਲ ਇਹ ਡੇਢ ਤਾਵੇ ਦੀ ਬਿਲਕੁਲ ਬਿਲਕੁਲ ਤੇ ਜਿਹੜਾ ਆਮ ਡੇਢ ਤਾਵੇ ਗੁੱਡੀ 25 ਰੁਪਏ ਮਿਲ ਜਾਏਗੀ ਸਾਡੇ ਕੋਲ ਤੁਹਾਨੂੰ ਠੀਕ ਹੈ ਜੀ ਆ ਦੇਖੋ ਡਿਜ਼ਾਈਨ पारस की गुड्डी है पारस की गुड्डी महंगी होंगी थोड़ी जी ज्यादा नहीं थोड़ी जी महंगी होंगी ₹45 रुपए ऐसा बिक रहे पर ठीक है जी पौनी बनती है कट के जो अद्धा पेपर होने लगा डेढ़ तवा बन गया पच्ची रुपए गुड्डा बिलकुल जी ठीक है जी तो थोड़ी मिलेगा 18 रुपए गुड्डी बटर 18 रुपए बटर पेपर जी गुड्डी 18 रुपए की बिल्कुल जी बस इतना ही है इससे तुसी डिजाइन दिखाओ क्योंकि जे 18 रुपए तो हैगी है तो फिर डिजाइन भी देखने का लाजमी है डिजाइन देखो डिजाइन बढ़िया है एक ये वाला कट के दिखाया हुआ सामने ब्लू स्काई ब्लू कलर ठीक है जी
ਕਾਈਟ ਵੀ ਵਧੀਆ ਇਸ ਤੇ ਮੈਂ ਕਹਿੰਦਾ ਕਿੱਲੇ ਦੀ ਜਿਹੜੀ ਕੁਆਲਿਟੀ ਹੈ ਉਹ ਵੀ ਵਧੀਆ ਇਹ ਤੁਸੀਂ ਦੇਖ ਸਕਦੇ ਹੋ 28 ਰੁਪਏ ਗੁੱਡੀ ਇਹ ਆ ਜੀ 28 ਰੁਪਏ ਇਹ 1.5 ਤੋਂ ਉੱਤੇ ਦੀ ਹੈ 1.5 ਦਾ ਵੀ ਹੈ ਇਹ ਵੀ 1.5 ਹੈ ਤੇ ਵੱਡੇ ਬੱਚੇ ਵਾਲੀ ਹੈ ਵੱਡੇ ਬੱਚੇ ਠੀਕ ਹੈ ਭਾਜੀ ਕੋਈ ਨਾ ਕੈਨੇਡਾ ਉਹਨਾਂ ਕੈਨੇਡਾ ਜਿਹੜੇ ਕੈਨੇਡਾ ਜਾਣ ਦੇ ਸ਼ਕੀਨ ਹੈਗੇ ਆ ਉਹ ਕੈਨੇਡਾ ਵਾਲੇ ਤੇ ਇਹ ਤੁਹਾਨੂੰ ਲੱਗੇਗੀ 27 ਰੁਪਏ ਗੁੱਡੀ 27 ਰੁਪਏ ਗੁੱਡੀ ਠੀਕ ਹੈ ਤੁਹਾਨੂੰ ਮਿਲੇਗੀ ਤੁਹਾਨੂੰ ਜੀ ਠੀਕ ਹੈ ਜੀ ਉਦਾਂ 30 ਤੋਂ 27 ਤੇ ਕਰ ਰਹੇ ਹੋ ਲਾਸਟ ਆਫਰ ਜੇ 27 ਦੇ ਬਿਲਕੁਲ ਸਰ ਐ ਦੇਖੋ कारीगरी वधिया कीती दी अखड़ दे विच जिहड़ा थल्ले पत्ता बनाया ना पत्ता जे तुसी बताओगे लगेगा कि भाई गुड्डी टाई दी है मैं कहना सर मजा आया ठीक है जी कोई नहीं माड़े मोटे कारीगर दी हुंदी नहीं हैगी ठीक है जी बड़े फेमस कारीगर है ते ए वाला भाई डिजाइन करके दिखाओ एक सिंगल वाला ए पूंछा वाला पूंछा लगी ठीक है जी पर अभी पाया पारस दी गुड्डी ठीक है ठीक है ठीक है ए भी 32 रुपए लगेगी जी 32 रुपए 32 रुपए फिर बाकी ता कॉमन डिजाइन है बाकी और भी हैगे बड़े डिजाइन हैगे ठीक है जी ਹੁਣ ਇਸ ਤੋਂ ਬਾਅਦ ਸਾਡੀ ਵਾਰੀ ਆਉਂਦੀ ਹੈ ਜੀ ਤੁਹਾਡੇ ਦਿਖਾ ਰਹੇ 3 ਤਵੀ ਗੁੱਡੀ ਤੇ 6 ਤਵੀ ਗੁੱਡੀ 3 ਤਵੀ ਤੇ 6 ਤਵੀ ਠੀਕ ਹੈ ਜੀ ਚਲੋ ਜੀ ਆਜੋ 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 ਆ 3 ਤਵੀ ਸਭ ਤੋਂ ਪਹਿਲਾਂ ਦਿਖਾ ਸ਼ੁਰੂ ਕਰਨਾ ਪਾਕਿਸਤਾਨੀ ਡਿਜ਼ਾਈਨ ਪਾਕਿਸਤਾਨੀ ਡਿਜ਼ਾਈਨ ਭਾਜੀ 3 ਤਵੀ ਤੇ ਆਪਾਂ ਫੁੱਟ ਤੇ ਗੱਲ ਕਰੀ ਕਿੰਨੇ ਕੁ ਫੁੱਟ ਦੀ ਹੋਊਗੀ ਆ 3 ਫੁੱਟ ਦੀ ਗੁੱਡੀ 3 ਫੁੱਟ ਦੀ ਹੋਊਗੀ ਬਿਲਕੁਲ ਤੇ ਕੀ ਪ੍ਰਾਈਸ ਹੈਗਾ ਇਹਦਾ ਆ ਦੇਖੋ 3 ਫੁੱਟ ਦੀ ਗੁੱਡੀ 3 ਫੁੱਟ ਦੀ ਗੁੱਡੀ ਹੈ ਜਿਹਦੇ ਕੀ ਪ੍ਰਾਈਸ ਹੈ ਤੁਹਾਨੂੰ ਲੱਗੇਗੀ ਜੀ 65 ਦੀ 65 ਰੁਪਏ 65 ਰੁਪਏ ਠੀਕ ਹੈ ਜੀ ਪਾਕਿਸਤਾਨੀ ਦੇ 65 ਰੁਪਏ ਜੀ ਜਿਹੜਾ ਸਿੰਪਲ ਹੋਊਗਾ ਉਹ ਕਿੰਨੇ ਦਾ ਹੋਊਗਾ ਉਹ ਕੋਈ 50 ਰੁਪਏ ਕੋਈ 50 50 60 ਠੀਕ ਹੈ ਜੀ ਤੇ ਇਹ ਵੀ ਕਿੰਨੇ ਦਾ ਇਹ ਵੀ 65 ਰੁਪਏ ਠੀਕ ਹੈ ਜੀ ਭਾਜੀ ਇਹ ਵੀ ਲਓ ਹੋਰ ਜਿਹੜੇ ਡਿਜ਼ਾਈਨ ਹੈ ਕਿਉਂਕਿ ਬੰਦੇ ਪਸੰਦ ਕਰਦੇ ਆ ਪਾਕਿਸਤਾਨੀ ਡਿਜ਼ਾਈਨ ਜਿੰਨੇ ਹੈਗੇ ਅਸੀਂ ਉਹ ਦਿਖਾ ਦਿੰਨੇ ਆ ਤੁਹਾਨੂੰ ਆ ਦੇਖੋ ਪਾਕਿਸਤਾਨੀ ਡਿਜ਼ਾਈਨ ਇਹਦਾ ਕੀ ਸੇਮ ਹੋਈ ਰਹਿਣਾ 65 ਰੁਪਏ 65 ਰੁਪਏ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਹੈ ਬਟਰ ਪੇਪਰ ਦਾ ਗੁੱਡਾ ਭਾਜੀ ਤੁਸੀਂ ਦਾ ਬਟਰ ਪੇਪਰ ਦਾ ਗੁੱਡਾ ਬਟਰ ਪੇਪਰ ਦਾ ਗੁੱਡਾ ਇਹ ਕੀ ਰੇਟ ਹੈ ਇਹਦਾ ਜੀ ਐ ਸਰ 55 ਰੁਪਏ 55 ਰੁਪਏ ਤੁਹਾਨੂੰ ਮਿਲੇਗਾ ਠੀਕ ਹੈ ਜੀ ਐ ਦੇਖੋ ਮੱਛੀ ਤੇ ਇਹ ਕਿੰਨੇ ਦਾ ਹੈ ਜਿਹੜਾ ਬਟਰ ਪੇਪਰ ਦਾ 55 ਰੁਪਏ ਹੈ 3 ਫੁੱਟ ਹੈ 3 ਫੁੱਟ ਦਾ ਠੀਕ ਹੈ ਆ ਵੀ ਮੱਛੀ 3 ਫੁੱਟ ਦੀ 3 ਫੁੱਟ ਦੀ ਬਟਰ ਪੇਪਰ ਚ ਬਟਰ ਪੇਪਰ ਚ 50 ਰੁਪਏ 50 ਰੁਪਏ ਠੀਕ ਹੈ ਜੀ ਕੋਈ ਨਹੀਂ ਦੇ ਸਕਦਾ ਠੀਕ ਹੈ ਜੀ ਐਂ ਚਾਲੇ ਨਾਲ ਜਾ ਦਿੰਦੇ ਆ ਆ ਦੇਖੋ ਡਿਜ਼ਾਈਨ ਠੀਕ ਹੈ ਜੀ ਇਹ ਵੀ ਪਾਕਿਸਤਾਨੀ ਜਾ ਗਿਆ ਪਾਕਿਸਤਾਨੀ ਵੱਡੇ ਬੱਚੇ ਵਾਲਾ ਵੱਡਾ ਬੱਚਾ ਠੀਕ ਹੈ ਜੀ ਤਾਂ ਸਾਡੇ ਕੋਲ ਕਾਰਡ ਤੇ ਰੱਖਣ ਆਂਦੇ ਆ ਆਫਰ ਡਿਜ਼ਾਈਨ ਦੇ ਗਾ ਅਸੀਂ ਇਹ ਇਦਾਂ ਹੀ ਕੱਢ ਕੇ ਦਿਖਾਵਾਂਗੇ ਸੇਮ ਇਹ ਅੱਖਰ ਠੀਕ ਹੈ ਜੀ ਇਹ ਵੀ 65 ਰੁਪਏ ਹੈ ਬਿਲਕੁਲ ਠੀਕ ਹੈ ਇਹ ਵੀ 3 ਫੁੱਟ ਦਾ ਬਿਲਕੁਲ ਠੀਕ ਹੈ ਜੀ ਹੁਣ ਉਸ ਤੋਂ ਬਾਅਦ ਸਾਡੇ ਕੋਲ ਵੀ ਆ ਦੇਖੋ ਇਹ ਲਖਨਵੀ ਕਾਰਡ ਗੁੱਡੀ ਦੇਖੋ ਮੇਨ ਠੀਕ ਹੈ ਵਹੀ ਵਧੀਆ ਡਿਜ਼ਾਈਨ ਭਾਜੀ ਇਹ ਤਾਂ ਲੋਕਲ ਅੰਮ੍ਰਿਤਸਰ ਮੇਡ ਹੋਊਗੀ ਕਿਉਂਕਿ ਲਖਨਵੀ ਕਾਰਡ ਤੇ ਇੰਨੇ ਵੱਡੇ ਉਹ ਹਾਂ ਲੋਕਲ ਅੰਮ੍ਰਿਤਸਰ ਮੇਡ ਲੋਕਲ ਅੰਮ੍ਰਿਤਸਰ ਮੇਡ ਹੈਗਾ ਲਖਨਵੀ ਕਾਰਡ ਇਹ ਵੀ 3 ਫੁੱਟ ਹੈ ਜੀ ਹੈ 3 ਫੁੱਟ ਠੀਕ ਹੈ ਜੀ 60 ਰੁਪਏ ਠੀਕ ਹੈ ਜੀ ਅਭੀ ਜਾਈ ਜਾਈ ਹੈ ਸਾਡੇ ਕੋਲ ਇਹਨੂੰ ਸਾਰੇ ਖੜ ਕੇ ਆਓ ਵਿਜ਼ਿਟ ਕਰੋ ਤੁਹਾਨੂੰ ਬੜਾ ਕੁਝ ਦੇਖਣ ਨੂੰ ਮਿਲੇਗਾ ਠੀਕ ਹੈ ਜੀ ਠੀਕ ਹੈ ਜੀ ਆ ਦੇਖੋ ਮੋਟੀ ਇਹ ਕੋਈ 50 ਰੁਪਏ ਕੋਈ 60 ਰੁਪਏ ਕੋਈ 70 ਰੁਪਏ ਠੀਕ ਹੈ ਜੀ ਆ ਦੇਖੋ ਅੱਖੜ ਹੈਗਾ ਆ 55 ਰੁਪਏ ਗੁੱਡਾ ਅੱਖੜ 55 ਰੁਪਏ ਗੁੱਡਾ ਇਹ ਜਿਹੜਾ ਮੱਛੀ ਲੱਗੀ ਹੈ ਝਾਲਰ ਵਾਲੀ 60 ਰੁਪਏ 60 ਰੁਪਏ ਝਾਲਰ ਵਾਲੀ ਮੱਛੀ ਠੀਕ ਹੈ ਜੀ ਕਾਰਡ ਦਾ ਡਿਜ਼ਾਈਨ ਦੇਖੋ ਕਿੰਨਾ ਠੀਕ ਹੈ ਜੀ ਤੇ ਭਾਜੀ ਅਸੀਂ ਥੋੜੇ ਤੁਹਾਨੂੰ ਡਿਜ਼ਾਈਨਸ ਦਿਖਾ ਦਿੰਦੇ ਆ ਵਿੱਚ ਭਾਜੀ ਕਾਈਟ ਵੀ ਬਹੁਤ ਸੁਪੀਰੀਅਰ ਹੈ ਪੇਪਰ ਵੀ ਸੁਪੀਰੀਅਰ ਹੈ ਜੀ ਮੈਂ ਕਿਹਾ ਸਰ ਇੰਪੋਰਟਡ ਪੇਪਰ ਲੱਗਾ ਹੈ ਇਹਨੂੰ ਠੀਕ ਹੈ ਜੀ ਇਹਦੇ ਮਾੜਾ ਮੋਟਾ ਪੇਪਰ ਨਹੀਂ ਹੈ ਠੀਕ ਹੈ ਆਓ ਠੀਕ ਹੈ ਜੀ ਇੰਪੋਰਟਡ ਪੇਪਰ ਹੈ ਓਕੇ ਬਾਕੀ ਤੁਹਾਨੂੰ ਹੋਰ ਵੀ ਡਿਜ਼ਾਈਨ ਦਿਖਾਣੇ ਆ ਠੀਕ ਹੈ ਦੁਕਾਨ ਤੇ ਸਾਡੇ ਇੱਕ ਬਾਕੀ ਮੇਨ ਗੁੱਡਾ ਹੁੰਦਾ ਦਾਰੇ ਦੇ ਟੀ ਦਾ ਪ੍ਰਿੰਟ ਹੋਇਆ ਗੁੱਡਾ ਠੀਕ ਹੈ ਜੀ ਸਭ ਤੋਂ ਭਾਜੀ ਜੇ ਮੇਰੇ ਹਿਸਾਬ ਨਾਲ ਜਿਹਦੀ ਸੇਲ 4-5000 3000 ਤੋਂ ਉੱਤੇ ਹੋਈ ਕਿ ਤੁਸੀਂ ਮੇਰੇ ਸਾਹ ਨਾਲ ਫ੍ਰੀ ਦੋਗੇ ਬਿਲਕੁਲ ਸਰ ਸਾਡੇ ਲੋ ਗਿਫਟ ਹੋਏਗਾ ਗਿਫਟ ਹੋਏਗਾ ਜਿੰਨੀ ਤੁਹਾਡੀ ਮਤਲਬ ਕੀ ਸੇਲ ਜ਼ਿਆਦਾ ਹੋਏਗੀ ਉਸ ਹਿਸਾਬ ਨਾਲ ਇੱਕ ਅੱਧਾ ਬੰਦਾ ਤੁਹਾਨੂੰ ਗਿਫਟ ਦੇਗਾ 3000 ਦੇ ਉੱਪਰ ਦੀ ਗੁੱਡੀ ਖਰੀਦੋ ਇੱਕ ਗੁੱਡਾ ਫ੍ਰੀ ਸਾਡੇ ਵੱਲੋਂ ਠੀਕ ਹੈ ਜੀ ਉਹ ਵੀ ਵਧੀਆ ਗੁੱਡਾ ਭਾਈ ਇਹ ਸੇਮ ਹੋਈ ਹੈ ਇਹਦਾ ਕੀ ਪ੍ਰਾਈਸ ਹੈਗਾ ਜੀ ਇਹਦੀ ਦਾ ਇਹ ਵਾਲਾ ਸਰ ਲੱਗੇਗਾ ਤੁਹਾਨੂੰ ਜੀ 17 ਰੁਪਏ 17 ਰੁਪਏ ਗੁੱਡੀ ਦੇ ਬਟਰ ਪੇਪਰ ਤੇ ਕੇ ਆ ਇੰਪੋਰਟਡ ਪੇਪਰ ਹੈ ਇੰਪੋਰਟਡ ਪੇਪਰ ਇਹ ਵੀ ਸੇਮ ਖਰਬੂਜਾ ਡਿਜ਼ਾਈਨ ਹੈ ਇੱਥੇ ਹੋਰ ਵੀ ਵਾਧੂ ਡਿਜ਼ਾਈਨ ਨੇ ਤੇ ਤੁਸੀਂ ਦੇਖ ਸਕਦੇ ਹੋ ਤੇ 17 ਰੁਪਏ ਦਾ ਲੱਗੇਗਾ ਜੇ ਤੁਸੀਂ ਬਲਕ ਚ ਲੋਗੇ ਤਾਂ ਫਿਰ 1-2 ਰੁਪਏ ਹੋਰ ਕੱਟ ਹੋ ਜਾਊਗਾ ਆ ਦੇਖੋ ਜੀ ਸਾਡਾ 6 ਦਾ ਬੁੱਢਾ 6 ਤੋਂ ਆ ਭਾਈ ਜੀ ਤੇ ਲੱਭਨੇ ਨਹੀਂ ਇਹਦੇ ਪਿੱਛੇ ਆ ਗਏ ਲੋ ਜੀ
ਠੀਕ ਹੈ ਜੀ 6 ਤਵਾ ਪਈ ਕੀ ਰੇਟ ਹੈ ਦਾ ਇਹ ਤੁਹਾਨੂੰ ਪਏਗਾ ਜੀ 150 ਰੁਪਏ 150 ਰੁਪਏ ਤੋਂ ਨਹੀਂ ਮਿਲੇਗਾ ਨਾ 180 ਨਾ 190 ਸਿੱਧਾ 150 ਸਿੱਧਾ 150 ਪਲੈਟ ਠੀਕ ਹੈ ਪਲੈਟ ਇਹ ਚ ਡਿਜ਼ਾਈਨ ਬੜੇ ਮਿਲ ਜਾਣਗੇ ਸਾਰੇ ਡਿਜ਼ਾਈਨ ਕਟਿੰਗ ਹੋਣਗੇ ਕਟਿੰਗ ਡਿਜ਼ਾਈਨ ਚੈਸ ਮਿਲ ਭਾਜੀ ਇਹ ਚ ਵੀ ਮੈਂ ਦੇਖਣਾ ਬੜੇ ਯੂਨੀਕ ਡਿਜ਼ਾਈਨ ਲੱਗੇ ਆ ਜੇ ਅਸੀਂ ਕੱਢ ਕੇ ਦਿਖਾਈਏ ਥੋੜੇ ਤਾਂ ਇਹ ਦਿਖਾਣਾ ਫੁੱਟਬਾਲ ਡਿਜ਼ਾਈਨ ਫੁੱਟਬਾਲ ਡਿਜ਼ਾਈਨ ਆ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਕੱਢਦੇ ਕੱਢਦੇ ਵੀ ਇੱਦਾਂ ਕਰਕੇ ਖਰਾਬ ਹੋ ਜਾਂਦਾ ਕਦੀ ਕਦੀ ਤੇ ਇਹ ਭਾਜੀ ਫੁੱਟਬਾਲ ਡਿਜ਼ਾਈਨ ਹੈ ਇਹ ਫੁੱਟਬਾਲ ਡਿਜ਼ਾਈਨ ਹੈ ਇਹ ਵੀ ਸੇਮ 150 ਤਾਂ ਪੇਪਰ ਕਿਹੜਾ ਹੋਊਗਾ ਇਹ ਪਰ ਇੰਪੋਰਟਡ ਹੈ ਜੀ ਇੰਪੋਰਟਡ ਪੇਪਰ ਹੈ ਤੇ ਭਾਜੀ ਇੱਕ ਇਹਦੇ ਪਿੱਛੇ ਇਹ ਵਾਲਾ ਡਿਜ਼ਾਈਨ ਵੀ ਆ ਸੀ ਅੱਜ ਹੀ ਕੱਢ ਕੇ ਦਿਖਾ ਦਿੰਦੇ ਹਾਂ ਇਹਨਾਂ ਨੂੰ ਚੈਸ ਚੈਸ ਹਾਫ ਕਟ ਚੈਸ ਹੈ ਤੇ ਇਹ ਵੀ 150 ਆ ਇਹ ਵੀ 150 ਤੇ ਇਸ ਤੋਂ ਬਾਅਦ ਭਾਜੀ ਆਪਾਂ ਚਰਖੜੀਆਂ ਦੇਖੀਏ ਕਿਉਂਕਿ ਐਸ ਚੀਜ਼ ਦਾ ਗੱਟੂ ਪਿਆ ਨਾ ਗੱਟੂ ਪਿਆ ਨਾ ਤੇ ਜਿਹੜਾ ਉਹ ਇੰਡੀਅਨ ਗੱਟੂ ਆ ਗਿਆ ਜੀ ਇੰਡੀਅਨ ਗੱਟੂ ਦਿਖਾ ਦੇ ਤੇ ਉਹ ਵੀ ਦਿਖਾਣਾ ਤੁਹਾਨੂੰ ਇੰਡੀਅਨ ਗੱਟੂ ਆਪਣੇ ਇਹਦੇ ਵਿੱਚ ਸਾਡੇ ਕੋਲ ਬਲੈਕ ਕਲਰ ਯੈਲੋ ਕਲਰ ਰੈਡ ਬਲੂ ਸਾਰੇ ਕਲਰ ਹੈ ਦੇਖੋ ਜੀ ਪੰਡਾਂ ਦੀਆਂ ਪੰਡਾਂ ਭਰੀਆਂ ਪਈਆਂ ਇਹ ਬਹੁਤ ਮਾਲ ਹੈ ਇਹ ਜਿਹੜੀਆਂ ਮੱਛੀਆਂ ਰਹਿ ਗਈਆਂ ਦਿਖਾਉਣ ਵਾਲੀਆਂ ਇਹਦਾ ਕੀ ਰੇਟ ਹੈ ਜੀ 105 ਰੁਪਏ ਦਰਜਨ ਕਿਹਦਾ 105 ਰੁਪਏ ਦਰਜਨ ਮੱਛੀ ਫਾਈਨਲ ਡੀਲ ਭਾਜੀ ਫਿਰ ਕਰੀਏ ਸ਼ੁਰੂ ਕਰੀਏ ਦੇਖੀਏ ਕਿਹੜੀ ਕਿਹੜਾ ਵੈਰਾਈਟੀ ਹੈਗੀ ਆਪਣੇ ਕੋਲ ਹਾਂਜੀ ਬਿਲਕੁਲ ਪਹਿਲਾਂ ਹੀ ਤੁਹਾਨੂੰ ਦਿਖਾਣਾ ਹੁਣ ਮਾਂਜਾ ਮਾਂਜਾ ਮੇਨ ਠੀਕ ਹੈ ਜੀ ਅੱਜ ਦੀ ਰੇਟ 'ਚ ਗੱਟੂ ਤਾਂ ਹੋ ਗਿਆ ਬੈਨ ਠੀਕ ਹੈ ਜੀ ਘਰੋਂ ਘਰੀ ਰੇਟ ਪੈਣੀ ਇਸ ਵਾਰੀ ਤੇ ਧਿਆਨ ਨਾਲ ਜਿਹੜਾ ਵੀ ਗੱਟੂ ਨਾਲ ਗੁੱਡੀ ਉਡਾਏਗਾ ਧਿਆਨ ਨਾਲ ਹੀ ਉਡਾਇਓ ਠੀਕ ਹੈ ਜੀ ਠੀਕ ਹੈ ਜੀ ਹੈਲੋ ਇਹ ਸਾਡੀ ਹੈਗੀ 16 ਦਾ ਆਰਡਰ ਠੀਕ ਹੈ ਜੀ ਭਾਜੀ ਇਹ ਬਰੇਲੀ ਇਹ ਬਰੇਲੀ ਪਿਓਰ ਇਹ ਸਾਡਾ ਸਾਰਾ ਮਾਲ ਬਰੇਲੀ ਤੋਂ ਆਉਂਦਾ ਹੈ ਇਹ ਉੱਥੋਂ ਦਾ ਫੇਮਸ ਕਾਰੀਗਰ ਹੈਗਾ ਵਸੀਮ ਵਸੀਮ ਕਾਰੀਗਰ ਜੀ ਉਹਦੇ ਹੱਥ ਦੀ ਬਣੀ ਡੋਰ ਹੈ ਔਰ ਇਹ ਕਾਰੀਗਰ ਸਭ ਤੋਂ ਮਹਿੰਗਾ ਕਾਰੀਗਰ ਹੁੰਦਾ ਹੈ ਡੋਰ ਦਾ ਠੀਕ ਹੈ ਜੀ ਇਹ 16 ਤਾਰ ਹੈ 16 ਤਾਰ ਹੈਗੀ ਆ ਠੀਕ ਹੈ ਜੀ ਇਹਦੇ ਕੋਲ ਲਿਖਿਆ ਹੋਇਆ ਡੰਡੇ ਉੱਪਰ ਹੈ ਉੱਥੇ 16 ਤਾਰ ਦੇ ਲੇਬਲ ਲੱਗਾ ਤੇ ਭਾਜੀ ਕੀ ਰੇਟ ਆਊਗਾ ਇਹਦਾ ਠੀਕ ਹੈ ਜੀ ਇਹਦਾ ਰੇਟ ਹੈਗਾ ਜੀ 350 350 ਰੁਪਏ ਕਿੰਨੀ ਰੀਲ ਹੈ ਜੀ ਇਹ ਚਾਹੀਏ ਜੀ ਪੂਰੀ 1500 ਮੀਟਰ ਤੱਕ 1500 ਮੀਟਰ ਤੱਕ ਜੀ ਇਦਾਂ ਹੀ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਚੱਕੜੀ ਵੱਡਾ ਠੀਕ ਹੈ ਜੀ ਇਹਦੇ ਜਗ੍ਹਾ ਜੀ 3000 ਮੀਟਰ ਤੱਕ 3000 ਮੀਟਰ ਤੱਕ ਇਹਦੇ ਜਗ੍ਹਾ ਕਲਰ ਦੇਖ ਲਓ ਇਹਦੇ ਵਿੱਚ ਤੁਸੀਂ ਕਲਰ ਬਹੁਤ ਹੈ ਕਲਰ ਦੀ ਬਹੁਤ ਆਪਸ਼ਨ ਆਈਆਂ ਸਾਡੇ ਠੀਕ ਹੈ ਜੀ ਬੜਾ ਮਾਲ ਹੈਗਾ ਜੀ ਭਾਜੀ ਇਹਦੇ ਗੱਟੂ ਦਾ ਕਾਰਡ ਵੀ ਦਿਖਾਣਾ ਹੈ ਜੀ ਗੱਟੂ ਦਾ ਕਾਰਡ ਹੀ ਹੈ ਜੀ ਇਹ ਤੋੜ ਹੀ ਹੈ ਬਸ ਤੋੜ ਹੈ ਗੱਟੂ ਦਾ ਕਾਰਡ ਇੱਕ ਇੰਡੀਅਨ ਗੱਟੂ ਆ ਗਿਆ ਸਾਡੇ ਕੋਲ ਠੀਕ ਹੈ ਜੀ ਇੰਡੀਅਨ ਗੱਟੂ ਆ ਗਿਆ ਰੈੱਡ ਪਾਂਡਾ ਕਰਕੇ ਠੀਕ ਹੈ ਜੀ ਰੈੱਡ ਪਾਂਡਾ ਹੋ ਗਿਆ ਇੱਕ ਅੱਧੀ ਹੋਰ ਹੈਗੀ ਹੈ ਇਹ ਤੱਕ ਹੀ ਹੈਗੇ ਹੈ ਗੱਟੂ ਨਹੀਂ ਹੈਗੇ ਇਹ ਇੰਡੀਅਨ ਗੱਟੂ ਤੱਕ ਹੈਗਾ ਠੀਕ ਹੈ ਜੀ ਤੇ ਭਾਜੀ ਹੋਰ ਇੱਥੇ ਥੋੜਾ ਕਲਰ ਚ ਵੈਰਾਈਟੀ ਦਿਖਾਈਏ ਥੋੜਾ ਹਾਂ ਬਿਲਕੁਲ ਬਿਲਕੁਲ ਮਹਿੰਗੀ ਤੋਂ ਮਹਿੰਗੀ ਵਾਲੀ ਚਰਖੜੀ ਵੀ ਦਿਖਾ ਦਿੰਦੇ ਹਾਂ ਬੜੀ ਰੇਂਜ ਹੈਗੀ ਸਾਡੇ ਕੋਲ ਠੀਕ ਹੈ ਜੀ ਤੁਹਾਨੂੰ ਅਸੀਂ ਸਭ ਤੋਂ ਮਹਿੰਗੀ ਚਰਖੀ ਵੀ ਦਿਖਾਉਂਦੇ ਹਾਂ ਇਹ ਸਾਰੀ ਹੈਗੀਆਂ ਉਹ ਭਾਜੀ ਇਹ ਆਪਾਂ ਡੋਰ ਕੱਢੀ ਆ ਕਿੰਨੇ ਰੁਪਏ ਦੀ ਚੱਕੀ ਆ ਇਹ ਕਿ 1400 ਰੁਪਏ ਚੱਕੀ 1400 ਰੁਪਏ ਚੱਕੀ ਪਰ ਭਾਜੀ ਧਾਗਾ ਜਿਹੜਾ ਹੈਗਾ ਟੋੜਾ 16 ਤਾਰ ਧਾਗਾ ਹੈਗਾ ਗੱਟੂ ਦਾ ਤੋੜ ਹੈਗਾ ਠੀਕ ਹੈ ਜੀ ਗੱਟੂ ਵੀ ਫੋਨ ਕਰੇਗੀ ਮਜ਼ਾ ਇਹਦੇ ਨਾਲ ਹੀ ਜੁੜਾਉਂਦਾ ਜੀ ਠੀਕ ਹੈ ਜੀ ਭਾਜੀ ਬਾਕੀ ਤੁਸੀਂ ਸਾਡੀ ਗੱਲ ਮੰਨੋ ਤਾਂ ਫਿਰ ਪੁਰਾਣਾ ਜ਼ਮਾਨਾ ਵਾਪਸ ਲੈ ਕੇ ਆਓ ਮੈਂ ਨਾ ਮੇਰੇ ਜੀ ਤੰਗ ਨਾ ਕਰੋ ਗੱਟੂ ਲੈ ਕੇ ਤੋ ਗੱਟੂ ਇੱਕ ਅੱਧਾ ਸਾਲ ਪਰੇਸ਼ਾਨੀ ਆਏਗੀ ਉਸ ਤੋਂ ਫਿਰ ਡੋਰ ਚਲੇਗੀ ਚਲੇਗੀ ਭਾਈ ਮਜ਼ਾ ਇਹਦੇ ਨਾਲ ਗੱਟੂ ਉਡਾਉਂਦਾ ਉਹਦੇ ਨਾਲ ਹੀ ਭਾਜੀ ਚਲੇਗੀ ਨਾਲ ਸਸਤੀ ਵੀ ਹੋ ਜਾਏਗੀ ਕਿਉਂਕਿ ਦੁਕਾਨਦਾਰ ਵੇਚਣੇ ਬੰਦ ਕਰਕੇ ਜੀ ਦੁਕਾਨਦਾਰਾਂ ਨੇ ਸਟੈਪ ਲੈ ਲਿਆ ਕਿ ਦੁਕਾਨਦਾਰ ਨਹੀਂ ਵੇਚੇ ਗੱਟੂ ਹੁਣ ਗਲੀਆਂ ਮੱਲਿਆਂ 'ਚ ਵੇਚ ਰਹੇ ਆ ਮੁੰਡੇ ਉਹ ਵੀ ਹੌਲੀ ਹੌਲੀ ਟਾਈਮ ਆਪ ਆ ਕੇ ਬੰਦ ਹੋ ਜਾਏਗਾ ਕਿਉਂਕਿ ਲੱਗਦਾ ਤਾਂ ਭਾਈ ਗੱਟੂ ਪਰ ਹੈ ਤਾਂ ਸਿੰਪਲ ਆ ਭਾਜੀ ਦਿਖਾਇਓ ਬੇਚੀ ਜਾ ਰਹੇ ਇਹਦਾ ਕੀ ਹੈ ਇਹ ਵੀ ਧਾਗਾ ਜੀ ਇਹ ਵੀ ਧਾਗਾ ਜੀ ਠੀਕ ਹੈ ਜੀ 100% ਧਾਗਾ ਬਿਲਕੁਲ ਧਾਗਾ ਤੇ ਹੁਣ ਗੱਲ ਕਰਨੇ ਆ ਕਿ ਜਿਹੜੀ ਆਪਣੀ ਲੋਕੇਸ਼ਨ ਆ ਕਿੱਥੇ ਪੈਂਦੀ ਹੈ ਸਾਡੀ ਹੈਗੀ ਹੈ ਮਾਡਲ ਟਾਊਨ ਦਾਰੇ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹੀ ਗਾਈਟਾਂ ਦਾ ਭੰਡਾਰ ਲੈ ਕੇ ਆਏ ਆ ਸਸਤੇ ਤੋਂ ਸਸਤਾ ਔਰ ਵਧੀਆ ਤੋਂ ਵਧੀਆ ਡਿਜ਼ਾਈਨ ਐਂਡ ਬਿਹਤਰੀਨ ਵਧੀਆ ਡਿਜ਼ਾਈਨ ਠੀਕ ਹੈ ਜੀ ਔਰ ਰੇਟ ਤੁਹਾਨੂੰ ਪਤਾ ਸਾਡੇ ਬਿਲਕੁਲ ਜੈਨੂਨ ਆ ਸਾਡੀ ਗਾਈਟ ਹੈਗੀ ਮਾਡਲ ਟਾਊਨ ਫੇਮਸ ਹੈਗੀ ਦੁਕਾਨਦਾਰੇ ਦੇ ਟਿਕੇ ਸਾਨੂੰ ਪੁੱਛੋ ਭਾਜੀ ਗੱਲ ਕਰੀਏ ਜਿਹੜੀ ਦਾਰੇ ਦੀ ਹੱਟੀ ਹੈ ਜਿੱਦਾਂ ਤੁਹਾਡੇ ਫਾਦਰ ਸਾਹਿਬ ਪਹਿਲੇ ਚਲਾਉਂਦੇ ਰਹੇ ਹਾਂਜੀ ਜੇ ਘੱਟੋ ਘੱਟ ਪਠਾਨਕੋਟ 'ਚ ਪੂਰਾ ਨਾਮ ਵੱਜਦਾ ਕਿੰਨੀ ਕੁ ਪੁਰਾਣੀ ਦੁਕਾਨ ਹੈਗੀ ਆ ਸਾਡੀ ਅਪਰੋਕਸੀਮੇਟਲੀ 50 ਸਾਲ ਪੁਰਾਣੀ ਦੁਕਾਨ 50 60 ਸਾਲ ਆ ਰਹੀ ਹੈ ਕਿਉਂਕਿ ਆਪਾਂ ਨਿੱਕੇ ਨਿੱਕੇ ਹੁੰਦੇ ਰਹੇ ਹਾਂ ਉਸ ਤੋਂ ਪਹਿਲੇ ਦੀ ਦੁਕਾਨ ਆਉਂਦੇ ਸੀ ਤੁਹਾਡੇ ਫਾਦਰ ਸਾਹਿਬ ਤੁਹਾਡੇ ਫਾਦਰ ਸਾਹਿਬ ਵੀ ਸਗੋਂ ਕੋਲ ਆਉਂਦੇ ਸੀਗੇ ਆਉਂਦੇ ਸੀਗੇ ਹਾਂਜੀ